जलंधर पुलिस ने शराब माफिया ते नकेल कसदे होए दो व्यक्तियों नूं भारी मात्रा च शराब समेत काबू किया है। मुलाजमां तो चंडीगढ़ मार्के दीआं 328 पेटियां ते 15 पेटियां शराब पंजाब मार्के दीआं बरामद कीतीआं गईआं हन। जानकारी दिंदे हुए मुख थाणा अफसर हरिंदर सिंह ने दस्सिया कि कथित दोषियों नूं गुप्त सूचना के आधार से पुलिस चैकिंग दौरान मैनबुरो चौंक मॉडल टाउन विच गिरफ्तार किया। कथित दोषी गुरु रविदास चौंक तो कार विच मॉडल टाउन वल आ रहे सन, जो उन्होंने रोक के तलाशी ली गई तो मुलजमान तो भारी मात्रा में शराब बरामद की गई। पुलिस अधिकारी ने दसा कि दोवें कथित दोषी नूं गिरफ्तार करके केस दर्ज करने उपरांत अगली कार्रवाई शुरू कर दी गई है। साढ़े माननीय कमिश्नर जलंधर श्री कुलदीप सिंह चाल जी IPS उन्होंने दिशा निर्देशों के अनुसार सानू हदायतें हुई सीगियां ड्रग माफिया के खिलाफ कार्रवाई करने लई, प्लस दूसरे जिहड़े शराब माफिया शहर के काफ़ी सरगम सीगा ਇਹਦੇ ਖਿਲਾਫ ਜਿਹੜੀ ਅਸੀਂ ਸੀਗੀ ਇਹ ਮੁਹਿੰਮ ਛੇੜੀ ਸੀਗੀ, ਜਿਹਦੇ ਵਿੱਚ ਸਾਡੀ ਸਰਦਾਰ ਕਮਲਪ੍ਰੀਤ ਸਿੰਘ ਚਾਹਲ ਜੀ ADCP ਸਾਹਿਬ, ਸ਼੍ਰੀ ਅਦਿੱਤਿਆ ਜੀ ADCP ਸਾਹਿਬ ਅਤੇ ਸਾਡੇ ACP ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਇਹਨਾਂ ਦੀ ਯੋਗ ਅਗਵਾਈ ਹੇਠ ਅਸੀਂ ਜਿੱਦਾਂ ਇਹਨਾਂ ਦੇ ਨਿਰਦੇਸ਼ ਸੀਗੇ ਉਸੇ ਤਰੀਕੇ ਅਸੀਂ ਆਪਣਾ ਵਰਕ ਕੀਤਾ, ਜਿਹ 'ਚ ਸਾਨੂੰ ਕਾਮਯਾਬੀ ਮਿਲੀ ਅਤੇ ਕੱਲ੍ਹ ਦਰਮਿਆਨੀ ਰਾਤ ਨੂੰ ਅਸੀਂ ਦੋ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਸ਼ਰਾਬ ਦੇ ਸਮੇਤ ਕਾਬੂ ਕੀਤਾ। ਸਰ ਕਿੰਨੀਆਂ ਪੀੜੀਆਂ ਸ਼ਰਾਬ ਦੀਆਂ ਫੜੀਆਂ ਗਈਆਂ? ਦੇਖੋ ਪਹਿਲੇ ਸਾਨੂੰ ਮੁਖਬਰੀ ਹੋਈ ਸੀਗੀ ਰਾਤ ਨੂੰ, ਜਿਹਦੇ ਵਿੱਚ ਅਸੀਂ ਪਹਿਲੇ 15 ਪੇਟੀਆਂ ਜਿਹੜੀਆਂ ਸੀਗੀਆਂ ਉਹ ਪੰਜਾਬ ਦੀਆਂ ਇੱਕ ਬੰਦੇ ਕੋਲੋਂ ਰਿਕਵਰ ਕੀਤੀਆਂ ਅਤੇ 22 ਪੇਟੀਆਂ ਜਿਹੜੀਆਂ ਸੀਗੀਆਂ ਚੰਡੀਗੜ੍ਹ ਦੀਆਂ ਮਾਰਕਾ ਸੀਗਾ ਉਹ ਅਸੀਂ ਰਿਕਵਰ ਕੀਤੀਆਂ ਸੀਗੀਆਂ। ਜਿਸ ਤੋਂ ਬਾਅਦ ਜਿਹੜਾ ਜਤਿੰਦਰ ਸਿੰਘ ਸੀਗਾ ਜਿਹਦੇ ਪਾਸੋਂ ਇਹ ਸਾਨੂੰ ਜਤਿੰਦਰ ਕੁਮਾਰ ਉਰਫ ਸੋਨੂੰ ਟੈਂਕਰ ਜਿਹਦੇ ਕੋਲੋਂ ਸਾਨੂੰ 22 ਪੇਟੀਆਂ ਚੰਡੀਗੜ੍ਹ ਮਿਲਣ ਤੋਂ ਬਾਅਦ ਜਦੋਂ ਅਗਲੀ ਉਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਤਾਂ ਉਹਨੇ ਸਾਨੂੰ ਆਪਣਾ ਜਿੱਥੇ ਦਾ ਗੋਦਾਮ ਸੀਗਾ ਆਪਣੇ ਲੱਦੇਵਾਲੀ ਵੱਲ ਅਤੇ ਉਹਨੇ ਸਾਨੂੰ ਉੱਥੇ ਦਾ ਦੱਸਿਆ ਜਿੱਥੇ ਉਹਨੇ ਉਹ ਦਾਰੂ ਡੰਪ ਕੀਤੀ ਹੋਈ ਸੀਗੀ। ਜਿੱਥੇ ਅਸੀਂ ਰੇਡ ਕੀਤੀ, ਰੇਡ ਕਰਨ ਦੇ ਦਰਮਿਆਨ ਸਾਨੂੰ ਜਿਹੜੀ ਉੱਥੇ ਆ ਇਹ ਟੋਟਲ 328 ਪੇਟੀ ਜਿਹੜੀ ਚੰਡੀਗੜ੍ਹ ਦੀ ਜਿਹੜੀ ਹੈ ਰਿਕਵਰ ਹੋਈ ਹੈ। ਜਲੰਧਰ ਤੋਂ ਦੈਨਿਕ ਸਵੇਰਾ ਲਈ ਵਿਨੇ ਸ਼ਰਮਾ ਦੀ ਰਿਪੋਰਟ। ਜਲੰਧਰ ਪੁਲਿਸ ਨੇ ਸ਼ਰਾਬ ਮਾਫੀਆ ਅਤੇ ਨਕੇਲ ਕੱਸਦੇ ਹੋਏ ਦੋ ਵਿਅਕਤੀਆਂ ਨੂੰ ਭਾਰੀ ਮਾਤਰਾ 'ਚ ਸ਼ਰਾਬ ਸਮੇਤ ਕਾਬੂ ਕੀਤਾ ਹੈ। ਮੁਲਾਜ਼ਮਾਂ ਤੋਂ ਚੰਡੀਗੜ੍ਹ ਮਾਰਕੇ ਦੀਆਂ 328 ਪੇਟੀਆਂ ਅਤੇ 15 ਪੇਟੀਆਂ ਸ਼ਰਾਬ ਪੰਜਾਬ ਮਾਰਕੇ ਦੀਆਂ ਬਰਾਮਦ ਕੀਤੀਆਂ ਗਈਆਂ ਹਨ। ਜਾਣਕਾਰੀ ਦਿੰਦੇ ਹੋਏ ਮੁੱਖ ਥਾਣਾ ਅਫਸਰ ਹਰਿੰਦਰ ਸਿੰਘ ਨੇ ਦੱਸਿਆ ਕਿ ਕਥਿਤ ਦੋਸ਼ੀਆਂ ਨੂੰ ਗੁਪਤ ਸੂਚਨਾ ਦੇ ਆਧਾਰ 'ਤੇ ਪੁਲਿਸ ਚੈਕਿੰਗ ਦੌਰਾਨ ਮੈਨਬੁਰੋ ਚੌਂਕ ਮਾਡਲ ਟਾਊਨ ਵਿੱਚ ਗ੍ਰਿਫਤਾਰ ਕੀਤਾ। ਕਥਿਤ ਦੋਸ਼ੀ ਗੁਰੂ ਰਵਿਦਾਸ ਚੌਂਕ ਤੋਂ ਕਾਰ ਵਿੱਚ ਮਾਡਲ ਟਾਊਨ ਵੱਲ ਆ ਰਹੇ ਸਨ, ਜਦੋਂ ਉਹਨਾਂ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਮੁਲਜ਼ਮਾਂ ਤੋਂ ਭਾਰੀ ਮਾਤਰਾ ਵਿੱਚ ਸ਼ਰਾਬ ਬਰਾਮਦ ਕੀਤੀ ਗਈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਵੇਂ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਕੇਸ ਦਰਜ ਕਰਨ ਉਪਰੰਤ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸਾਡੇ ਮਾਣਯੋਗ ਕਮਿਸ਼ਨਰ ਜਲੰਧਰ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ IPS ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਨੂੰ ਹਦਾਇਤਾਂ ਹੋਈਆਂ ਸੀਗੀਆਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਨ ਲਈ, ਪਲੱਸ ਦੂਸਰੇ ਜਿਹੜੇ ਸ਼ਰਾਬ ਮਾਫੀਆ ਸ਼ਹਿਰ ਦੇ ਵਿੱਚ ਕਾਫੀ ਸਰਗਮ ਸੀਗਾ ਇਹਦੇ ਖਿਲਾਫ ਜਿਹੜੀ ਅਸੀਂ ਸੀਗੀ ਇਹ ਮੁਹਿੰਮ ਛੇੜੀ ਸੀਗੀ, ਜਿਹਦੇ ਵਿੱਚ ਸਾਡੀ ਸਰਦਾਰ ਕਮਲਪ੍ਰੀਤ ਸਿੰਘ ਚਾਹਲ ਜੀ ADCP ਸਾਹਿਬ, ਸ਼੍ਰੀ ਅਦਿੱਤਿਆ ਜੀ ADCP ਸਾਹਿਬ ਅਤੇ ਸਾਡੇ ACP ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਇਹਨਾਂ ਦੀ ਯੋਗ ਅਗਵਾਈ ਹੇਠ ਅਸੀਂ ਜਿੱਦਾਂ ਇਹਨਾਂ ਦੇ ਨਿਰਦੇਸ਼ ਸੀਗੇ ਉਸੇ ਤਰੀਕੇ ਅਸੀਂ ਆਪਣਾ ਵਰਕ ਕੀਤਾ, ਜਿਹ 'ਚ ਸਾਨੂੰ ਕਾਮਯਾਬੀ ਮਿਲੀ ਅਤੇ ਕੱਲ੍ਹ ਦਰਮਿਆਨੀ ਰਾਤ ਨੂੰ ਅਸੀਂ ਦੋ ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਸ਼ਰਾਬ ਦੇ ਸਮੇਤ ਕਾਬੂ ਕੀਤਾ। ਸਰ ਕਿੰਨੀਆਂ ਪੀੜੀਆਂ ਸ਼ਰਾਬ ਦੀਆਂ ਫੜੀਆਂ ਗਈਆਂ? ਦੇਖੋ ਪਹਿਲੇ ਸਾਨੂੰ ਮੁਖਬਰੀ ਹੋਈ ਸੀਗੀ ਰਾਤ ਨੂੰ, ਜਿਹਦੇ ਵਿੱਚ ਅਸੀਂ ਪਹਿਲੇ 15 ਪੇਟੀਆਂ ਜਿਹੜੀਆਂ ਸੀਗੀਆਂ ਉਹ ਪੰਜਾਬ ਦੀਆਂ ਇੱਕ ਬੰਦੇ ਕੋਲੋਂ ਰਿਕਵਰ ਕੀਤੀਆਂ ਅਤੇ 22 ਪੇਟੀਆਂ ਜਿਹੜੀਆਂ ਸੀਗੀਆਂ ਚੰਡੀਗੜ੍ਹ ਦੀਆਂ ਮਾਰਕਾ ਸੀਗਾ ਉਹ ਅਸੀਂ ਰਿਕਵਰ ਕੀਤੀਆਂ ਸੀਗੀਆਂ। ਜਿਸ ਤੋਂ ਬਾਅਦ ਜਿਹੜਾ ਜਤਿੰਦਰ ਸਿੰਘ ਸੀਗਾ ਜਿਹਦੇ ਪਾਸੋਂ ਇਹ ਸਾਨੂੰ ਜਤਿੰਦਰ ਕੁਮਾਰ ਉਰਫ ਸੋਨੂੰ ਟੈਂਕਰ ਜਿਹਦੇ ਕੋਲੋਂ ਸਾਨੂੰ 22 ਪੇਟੀਆਂ ਚੰਡੀਗੜ੍ਹ ਮਿਲਣ ਤੋਂ ਬਾਅਦ ਜਦੋਂ ਅਗਲੀ ਉਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਤਾਂ ਉਹਨੇ ਸਾਨੂੰ ਆਪਣਾ ਜਿੱਥੇ ਦਾ ਗੋਦਾਮ ਸੀਗਾ ਆਪਣੇ ਲੱਦੇਵਾਲੀ ਵੱਲ ਅਤੇ ਉਹਨੇ ਸਾਨੂੰ ਉੱਥੇ ਦਾ ਦੱਸਿਆ ਜਿੱਥੇ ਉਹਨੇ ਉਹ ਦਾਰੂ ਡੰਪ ਕੀਤੀ ਹੋਈ ਸੀਗੀ। ਜਿੱਥੇ ਅਸੀਂ ਰੇਡ ਕੀਤੀ, ਰੇਡ ਕਰਨ ਦੇ ਦਰਮਿਆਨ ਸਾਨੂੰ ਜਿਹੜੀ ਉੱਥੇ ਆ ਇਹ ਟੋਟਲ 328 ਪੇਟੀ ਜਿਹੜੀ ਚੰਡੀਗੜ੍ਹ ਦੀ ਜਿਹੜੀ ਹੈ ਰਿਕਵਰ ਹੋਈ ਹੈ। ਜਲੰਧਰ ਤੋਂ ਦੈਨਿਕ ਸਵੇਰਾ ਲਈ ਵਿਨੇ ਸ਼ਰਮਾ ਦੀ ਰਿਪੋਰਟ।